अगर ये पानी टाइम नाल निकल गया हुंदा तां जी इक घर दा चिराग नहीं सी बुझदा। कांग्रसी वीर आ जिहड़े बार बार ये कह रहे वी पानी दे लगातार कोशिशां जारी है, वो कोशिशां जारी कहदियां ते पानी तां उवें खड़िया। अर्थ वाले तार ते पैर पै गया ते इहनूं मौके ते उत्थे ही डिग पिया, पानी में डुब गया। बिजली बोर्ड दी नालायकियां कारण कई बार कीमती जाना चलिया जांदियां ने, कई बार बेजुबान जानवरां पशुआं दा भी नुकसान हो जांदा है। इसी तरह ही बठिंडा विखे भारी मीह पिया ते खंभियां ते लगे मीटर बक्सियां विच पानी भरन करके पानी विच करंट आ गया अते उत्थे एक 17 साल दा बच्चा प्लास्टिक दियां बोतलां कागज़ आदि इकट्ठे कर रहा सी तां ओह करंट दी चपेट विच आ गया। उस दे भरा वल्लों उस नूं चुक के रेहड़ी ते पा के तुरंत हस्पताल डॉक्टर कोल ले जाया गया तां डॉक्टरां ने उस नूं मृतक घोषित कर दिता। इस ते आम लोकां दा कहना है कि बिजली बोर्ड दे अनगहली कारण इस गरीब दे बच्चे दा नुकसान होया है, सरकार वल्लों इस दे परिवार नूं योग मुआवजा मिलना चाहिदा है। की नाम है तुहाडा? मेरा नाम गोलू कुमार है, मेरा छोटा भरा है। ठीक है, की गल की हुई, किवें इह घरों गए? इह घरों ते वीरे ना कबाड़ दा काम करदे आ, ठीक है, ते कबाड़ चुकदे मतलब बोला बोला इकट्ठिया करदे सी, इह चले गए परसों नूं चौंक च, ठीक है, पासर चौंक के बच्चे ना उत्तर दो नंबर गली है, मतलब मीटर बहुत नीवे नीवे लगे हुए थे बिजली वाले, मतलब एक बार पहला भी हादसा हो साढ़े हो गए घट्टो घट 10-12 साल हो गए, वो भी उत्थे ही होया सीगा। तो उत्थे साडे नाल एक पड़ोसी है, वो करा उन्होंने नवी शॉप लीती उत्थे, तो वह भी मॉर्निंग गए से उत्थे, ठीक है जी, तो वह भी वापस आ गए। असं उन्होंने पूछा की गल हुई है, कहिंदे उत्थे दा करंट आ रहा है, ठीक है जी, तो उस तो जो ये गए है तो दो ब्रदर सीगे जिवें आगे दस्सिया उन्हें छोटे ने मैंने। की नाम से छोटे का? छोटे का नाम है विक्की है। वो आया कहना भी अगर क्या एवं गल होगी की गल हुई है? गल कि रेडी लेके जा रहे थे, ठीक है, वो रेडी लेके अगे सीगा, जो छोटे वाला सी वो पिछे सीगा, जो रेडी ते सीगा वो उतरा बोतल चुकन वास्ते, ठीक है, तो वो डिग पिया, जो पिछला सी वो तो पिछे मूँह करके जा रहा, उन्होंने पता नहीं लग्या, ठीक है, तो जो बोतल चक के वापस इकट्ठिया गड्डी से रखने वास्ते आया मतलब अपनी रेडी के, ठीक है, तो उन्हें देखा कि मेरा भरा तो है ही नहीं गा, तो उत्तर भी गड्डी टप रही थी, हैवी गड्डी होगी, वो की होगा लहर बन गई थी पानी की, तो उन्होंने पता नहीं लग्या, तो जो वो देखा वो लत्त उपर है, तो जो उन्हें लत्त फट के खिंचया, ठीक है, वो देखा कि थोड़ा जहा हिल रहा था, तो उन्हें चक के रेहड़ी के फसाया, तो उस तो बाद देख नाल रेहड़ी पाया उन्हें, एक मुंडा होर से नाल ही आ गया, वो भी उन्हें लिया के डॉक्टर को ले आए, उन्होंने डॉक्टर को दिखाया लिया के कि भी रे, तो डॉक्टर कहता ये तो है नहीं गा, हूँ बच्चा ही लै गया डॉक्टर को? हाँ जी, वो छोटा ही बच्चा से रेहड़ी ही लै गया, उन्होंने मतलब बहुत तेज है, असं गए पूछने वास्ते बाद चो, मतलब दस रहे थे गली वाले पूरा पानी से, मतलब जल्द जल्दी लै गया उन्होंने, तो डॉक्टर को लैके गए, डॉक्टर को जाके डॉक्टर ने जो पूछा उन्हें भी देखो इन भरा मेरे ने की हो गया, तो वो रोन लग गया, वो डॉक्टर कहता रो ना, कहता हूँ तो यह है नहीं गा, कहता मतलब पूरा हो चुका है, तो घबरा गया इन्हें कुछ नहीं किया, वापस रेहड़ी से पाया वो जाके सीधा घर ही लिया, बस थोड़े चेर बाद सानू फोन आ गया, असं फिर आ गए। ਕੀ ਕੰਮ ਕਰਦੇ ਨੇ ਇਹਨਾਂ ਦੇ ਫਾਦਰ? ਇਹਨਾਂ ਦੇ ਫਾਦਰ ਤਾਂ ਵੀਰੇ ਦਿਹਾੜੀ ਲਾਉਂਦੇ, ਕਦੇ ਲੱਗਦੀ ਹੈ ਕਦੇ ਨਹੀਂ ਲੱਗਦੀ, ਡਰਾਈਵਰ ਆ ਕੋਈ ਫੋਨ ਕਰ ਦਿੰਦਾ ਤਾਂ ਚਲੇ ਜਾਂਦੇ ਆ, ਇਹਨਾਂ ਤਾਂ ਕਰ ਹੀ ਜਾਂਦੇ। ਜੀ ਡੈਥ ਹੋਈ ਆ, ਕਿੰਨੀ ਕੁ ਉਮਰ ਸੀਗੀ? ਕੀ ਉਹਦੀ ਉਮਰ 17 ਸਾਲ ਦਾ, 16-17 ਸਾਲ। ਕੀ ਨਾਮ ਹੈ ਉਹਦਾ? ਉਹਦਾ ਨਾਮ ਗੌਤਮ ਹੈ। ਘਰ 'ਚ ਕੌਣ ਕੌਣ ਆ ਇਹਨਾਂ ਦੇ? ਘਰ ਦੇ ਵਿੱਚ ਵੀਰੇ 7 ਹੈ, ਵੈਸੇ 7 ਜਣੇ ਆਏ, ਠੀਕ ਹੈ, ਇੱਕ ਸਿਸਟਰ ਹੈ, 2 ਮਹੀਨੇ ਪਹਿਲੇ ਉਹਦੀ ਮੈਰਿਜ ਕੀਤੀ ਹੈ, ਬਾਕੀ ਸਾਰੇ ਛੋਟੇ ਹੈ ਇਹਨਾਂ ਦੇ। ਜੀ, ਇਹ ਸਭ ਤੋਂ ਵੱਡਾ ਸੀਗਾ, ਇਹ ਕੀ ਕਰਦਾ ਸੀ, ਸਵੇਰੇ ਇੱਕ ਬਾੜ ਦਾ ਕੰਮ ਕਰਦਾ ਸੀਗਾ, ਜਦੋਂ ਸ਼ਾਮ ਨੂੰ ਵੇਚ ਕੇ ਉਸ ਤੋਂ ਫਿਰ ਸ਼ਾਮ ਨੂੰ ਅੱਡੇ 'ਤੇ ਜਾਂਦਾ ਸੀ ਸਬਜ਼ੀ ਦੇ ਅੱਡੇ 'ਤੇ। 7 ਬੱਚੇ ਹੈ? ਹਾਂਜੀ, 7 ਬੱਚੇ ਹੈ ਜੀ। ਅਤੇ ਮੰਮੀ ਪਾਪਾ? ਮੰਮੀ ਪਾਪਾ ਜੀ। ਕਿਰਾਏ 'ਤੇ ਰਹਿੰਦੇ ਨੇ? ਹਾਂਜੀ ਹਾਂਜੀ, ਕਿਰਾਏ 'ਤੇ ਰਹਿੰਦੇ ਨੇ। ਤੁਹਾਡਾ? ਇਹ ਨਾਮ ਵਿੱਕੀ ਹੈ। ਕੀ ਕਿੱਥੇ ਗਏ ਸੀ ਬੇਟਾ, ਕੌਣ ਗਿਆ ਸੀ ਤੁਹਾਡੇ ਨਾਲ? ਮੇਰਾ ਭਾਈ ਗਿਆ ਸੀ, ਆਲਰੇਡੀ ਲੱਗ ਕੇ ਅੱਗੇ ਫਿਰ ਰਿਹਾ ਸੀ, ਮੈਂ ਪਿੱਛੇ ਸੀਗਾ, ਉੱਥੇ ਛੜਕ ਗਿਰਨ ਛੜਕ ਕਰੰਟ ਲੱਗਿਆ, ਉਹਨੇ ਫਿਰ ਮੈਂ ਪਿੱਛੇ ਚੱਕ ਫਿਰ ਗਿਰਨ ਕਰੰਟ ਲੱਗਿਆ, ਉਹ ਗੱਡੀ ਆਈ ਗੁਬਾਰੇ ਫੋਨ ਲੱਗੇ ਉਹਦੇ ਪੰਡ ਦੇ, ਪਰ ਮੈਂ ਚੱਕ ਲਿਆ ਉਹਨੂੰ ਰੋਜ਼ ਉਠਾ ਕੇ। ਕਿੱਥੇ ਗਏ ਸੀ ਤੁਸੀਂ? ਅਸ ਚੌਕ ਤੇ। ਕੀ ਕਰਨ ਗਏ ਸੀਗੇ? ਖੇਲ ਰਹੇ ਸੀ। ਤੂੰ ਬੋਤਲਾਂ ਲੈ ਇਕੱਠੇ ਕਰ? ਕਬਾੜ ਵੀ ਚੱਕ ਲਏ ਸੀ। ਕਬਾੜ ਵੀ। ਠੀਕ ਹੈ, ਕੀ ਨਾਮ ਸੀ ਭਈਆ ਦਾ? ਮੇਰਾ ਭਾਈ ਦਾ ਨਾਮ ਗੌਤਮ। ਕਿੱਥੇ ਜੇ ਕਰਕੇ ਹੋਇਆ ਹਾਦਸਾ ਇਹ? 2 ਗੁੱਲੀ ਵਾਲੇ। ਕੀ ਨਾਮ ਹੈ ਜੀ ਤੁਹਾਡਾ? ਰਕੇਸ਼ ਕੁਮਾਰ ਜੀ। ਹਾਂਜੀ, ਕੀ ਗੱਲ ਕੀ ਹੋ ਗਈ? ਗੱਲ ਇਹ ਹੈ ਕਿ ਜੀ ਇਹ ਬੱਚੇ 2 ਹੈ, ਦੋਨੋਂ ਹੀ ਬੱਚੇ ਆਪਣੇ ਪਿਓ ਚਲਾ ਜਾਂਦਾ ਹੈ, ਬੱਚੇ ਹੈਗੇ ਆ ਕਬਾੜ ਦਾ ਕੰਮ ਕਰਦੇ, ਗਰੀਬ ਬੰਦੇ ਹੈ,
ਸੀਗੇ ਜੀ ਛੋਟੇ ਛੋਟੇ ਬੱਚੇ ਆ ਅਤੇ ਜਾ ਰਹੇ ਸੀਗੇ ਬੋਤਲਾਂ ਇਕੱਠੀ ਕਰੀ ਜਾ ਰਹੇ ਹਾਂ ਰੇੜੀ ਵੀ ਬੋਤਲਾਂ ਵੀ ਪਈਆਂ ਹੈਗੀਆਂ ਪੰਜ ਸੱਤ ਹੋਰ ਵੀ ਅਤੇ ਇੱਕ ਛੋਟਾ ਵਾਲਾ ਧੱਕਾ ਲਾ ਰਿਹਾ ਅਤੇ ਬੜੇ ਵਾਲਾ ਰੇੜੀ ਪਕੜ ਕੇ ਜਾ ਰਿਹਾ ਸੀਗਾ ਅਤੇ ਉੱਥੇ ਬਕਸਾ ਹੈਗਾ ਦੋ ਨੰਬਰ ਗਲੀ 'ਤੇ ਮੇਨ ਰੋਡ 'ਤੇ ਪਰਸਰਾਮ ਨਗਰ 'ਤੇ ਕਾਹਦਾ ਬਕਸਾ ਬਿਜਲੀ ਬੋਰਡ ਦਾ ਜਿਹਦੇ ਵਿੱਚ ਉਹ ਲੱਗੇ ਮੀਟਰ ਵੀ ਲੱਗੇ ਹੋਏ ਹੈ ਅਤੇ ਉੱਥੇ ਇਹਦੇ ਅਰਥ ਵਾਲੇ ਪੈਰ 'ਤੇ ਉਹ ਅਰਥ ਵਾਲੇ ਤਾਰ 'ਤੇ ਪੈਰ ਪੈ ਗਿਆ ਅਤੇ ਇਹਨੂੰ ਮੌਕੇ 'ਤੇ ਉੱਥੇ ਹੀ ਇਹ ਡਿੱਗ ਪਿਆ ਪਾਣੀ ਵੀ ਡੁੱਬ ਗਿਆ ਗੋਡੇ ਗੋਡੇ ਪਾਣੀ ਹੈਗਾ ਮੌਕੇ 'ਤੇ ਡੁੱਬ ਗਿਆ ਕੋਈ ਗੱਡੀ ਹਿਲੋਰ ਜੀ ਆਈ ਇਹ ਬਿਲਕੁਲ ਹੀ ਜਮ੍ਹਾਂ ਹੀ ਡੁੱਬ ਗਿਆ ਫਿਰ ਇਹਦਾ ਪੈਰ ਉੱਪਰ ਨੂੰ ਆਇਆ ਹਿਲੋਰ 'ਤੇ ਫਿਰ ਇਹਨੂੰ ਪਤਾ ਚੱਲਿਆ ਕਿ ਹਾਂ ਮੇਰੇ ਭਰਾ ਦਾ ਆਹ ਪੈਰ ਹੈਗਾ ਫਿਰ ਇਹਨੇ ਪੈਰ ਪਕੜ ਕੇ ਖਿੱਚਿਆ ਫਿਰ ਇਹਨੇ ਰੇੜੀ ਮੇ ਡਾਲ ਕੇ ਛੋਟੇ ਵਾਲਾ ਅਤੇ ਇਹ ਬੜੀ ਮੁਸ਼ਕਿਲ 'ਤੇ ਭੱਜਿਆ ਆਇਆ ਹੈਗਾ ਜਦ ਤੱਕ ਉਹਦੀ ਡੈਥ ਕੀ ਮੰਗ ਕਰਦੇ ਸੀ ਮੰਗ ਤਾਂ ਇਹੀ ਹੈ ਕਿ ਬਸ ਬੇਨਤੀ ਹੈਗੀ ਹੈ ਗਰੀਬ ਬੰਦੇ ਆ ਥੋੜ੍ਹਾ ਬਹੁਤ ਜੋ ਕੁਛ ਹੋ ਸਕਦਾ ਮੁਆਵਜ਼ਾ ਸਰਕਾਰ 'ਤੇ ਇਹੀ ਰਿਕੁਐਸਟ ਹੈਗੀ ਕੀ ਨਾਮ ਹੈ ਜੀ ਕਮਲਜੀਤ ਸਿੰਘ ਹਾਂਜੀ ਕੀ ਨਾਮ ਕੀ ਸੀਗਾ ਕੀ ਗੱਲ ਹੋ ਗਈ ਇਹ ਜਿਹੜਾ ਬੱਚਾ ਨਾ ਜੀ ਗਲੀ ਨੰਬਰ 7/4 'ਚ ਹੈ ਪਰਸਰਾਮ ਨਗਰ ਗਲੀ ਨੰਬਰ 7/4 'ਚ ਰਹਿੰਦਾ ਸੀ ਬਹੁਤ ਗਰੀਬ ਨੇ ਵਿਚਾਰੇ ਇਹ ਮਤਲਬ ਦਿਹਾੜੀ ਮਜ਼ਦੂਰੀ ਵਾਲੇ ਹੀ ਹੈ ਇੱਕ ਤਾਂ ਇਹਨਾਂ ਦਾ ਬੱਚਾ ਜਿਹੜਾ ਗੁਜ਼ਰਿਆ ਗੌਤਮ 16-17 ਸਾਲ ਦੀ ਏਜ ਦੀ ਇਹ ਮੇਰੇ ਸਾਹਮਣੇ ਲੰਘਿਆ ਸੀਗਾ ਰੇੜੀ ਲੈ ਕੇ ਕਿੱਥੇ ਪਰਸਰਾਮ ਨਗਰ 'ਚ ਹੀ 7 ਨੰਬਰ 'ਚੋਂ ਨਿਕਲਿਆ ਸੀ ਲੈ ਕੇ ਅਤੇ ਬੋਤਲਾਂ ਪਤਲਾਂ ਇਕੱਠੀ ਕਰ ਰਿਹਾ ਸੀਗਾ ਅਤੇ ਅੱਗੇ ਬਾਜ਼ਾਰ 'ਚ ਪਾਣੀ ਜ਼ਿਆਦਾ ਸੀਗਾ ਉੱਥੇ ਜਿਵੇਂ ਨਿਕਲਿਆ ਪਾਣੀ 'ਚੋਂ ਇਹ ਬਾਜ਼ਾਰ 'ਚ ਤਾਂ ਕਰੰਟ ਲੱਗ ਗਿਆ ਇਹਦਾ ਭਰਾ ਹੀ ਛੋਟਾ ਇੱਕ ਹੋਰ ਉਹਨੂੰ ਚੱਕ ਕੇ ਲਿਆ ਰੇੜੀ 'ਚ ਪਾ ਕੇ ਇੱਥੇ ਆ ਕੇ ਪਤਾ ਲੱਗਿਆ ਡੈਥ ਹੋ ਗਈ ਡਾਕਟਰ ਵੀ ਚੈੱਕ ਕਰ ਗਿਆ ਆ ਕੇ ਵੈਸੇ ਉਹ ਦੱਸ ਗਿਆ ਡੈਥ ਹੋ ਗਈ ਬਸ ਐਂ ਵੀ ਗੁਜ਼ਾਰਿਸ਼ ਇਹ ਹੈ ਵੀ ਸਰਕਾਰ ਤੋਂ ਕੋਈ ਮਦਦ ਮਿਲੇ ਕਿਉਂਕਿ ਲੱਗਿਆ ਤਾਂ ਕਰੰਟ ਹੀ ਹੈ ਇਹਨੂੰ ਆਪ ਤਾਂ ਮਰਿਆ ਨਹੀਂ ਹੈ ਕਰੰਟ ਨਾਲ ਹੀ ਡੈਥ ਹੋਈ ਹੈ ਜੀ ਹੈ ਤਾਂ ਬਿਜਲੀ ਬੋਰਡ ਦੀ ਗਲਤੀ ਦੇਖੋ ਇਹ ਕੌਣ ਕੌਣ ਨੇ ਇਹਨਾਂ ਦੇ ਘਰ ਦੇ ਵਿੱਚ ਇਹਨਾਂ ਦੇ ਤਾਂ 4-5 ਬੱਚੇ ਤਾਂ ਇੱਥੇ ਹੈਗੇ ਆ ਇੱਕ ਕੁੜੀ ਹੁਣੇ ਵਿਆਹੀ ਹੈ ਪਿੱਛੇ ਜਿਹਨਾਂ ਨੇ ਇੱਕ ਕੁੜੀ ਹੋਰ ਕੁਆਰੀ ਹੈ ਜੀ ਇਹਨਾਂ ਦੀ ਬਹੁਤ ਛੋਟੇ ਬੱਚੇ ਇਹਨਾਂ ਦੇ ਅਤੇ ਡੈਡੀ ਤਾਂ ਮਜ਼ਦੂਰੀ ਕਰਦਾ ਜਿਹੜੇ ਹਾਲਾਤ ਆ ਤੁਸੀਂ ਤੁਹਾਡੇ ਸਾਹਮਣੇ ਪਿੱਛੇ ਮੇਰੇ ਨਜ਼ਰ ਆ ਰਹੇ ਤੁਹਾਨੂੰ ਸਵੇਰੇ ਮੇਰੇ ਖਿਆਲ ਬਾਹਲਾ ਨਹੀਂ 35 ਮਿੰਟ ਲਗਾਤਾਰ ਮੀਂਹ ਪਿਆ 35 ਮਿੰਟਾਂ ਦੇ ਅੰਦਰ ਇਹ ਹਾਲ ਹੈ ਜਿਹੜੇ ਕਹਿੰਦੇ ਸੀਗੇ ਵੀ ਅਸੀਂ ਸਭ ਤੋਂ ਵੱਡੀ ਸ਼ਰਮ ਦੀ ਗੱਲ ਇਹ ਹੈ ਕਿ ਇਹ ਕਹਿੰਦੇ ਵੀ 1 ਕਰੋੜ ਅਤੇ 32 ਲੱਖ ਰੁਪਏ ਲਾ ਕੇ ਅਸੀਂ ਡਿਸਪੋਜ਼ਲ ਬਣਾਤੀ ਹੈ ਅਤੇ ਇੱਥੇ ਪਾਣੀ 2 ਬੂੰਦ ਨਹੀਂ ਖੜੂਗਾ ਮੈਂ ਤਾਂ ਇੰਨਾ ਹੀ ਪੁੱਛਣਾ ਚਾਹੁੰਦਾ ਮੇਰੇ ਕਾਂਗਰਸੀ ਵੀਰਾਂ ਨੂੰ ਵੀ ਹੁਣ 1 ਕਰੋੜ 32 ਲੱਖ ਕਿੱਧਰ ਚਲਾ ਗਿਆ ਤੁਹਾਡਾ ਅਤੇ ਤੁਸੀਂ ਤਾਂ ਪਰਸੋਂ ਹੀ ਉਦਘਾਟਨ ਕੀਤਾ ਪਰਸੋਂ ਲੱਡੂ ਵੰਡੀ ਜਾਂਦੇ ਸੀ ਤੁਸੀਂ ਵੀ ਤੁਸੀਂ ਕਹਿ ਰਹੇ ਸੀ 50 ਸਾਲਾਂ ਤੋਂ ਜਿਹੜੀ ਸਮੱਸਿਆ ਦਾ ਹੱਲ ਕਿਸੇ ਨੇ ਨਹੀਂ ਕੀਤਾ ਉਹ ਅਸੀਂ ਕਰ ਰਹੇ ਹਾਂ ਮੈਂ ਪਾਰਟੀ ਤੋਂ ਉੱਤੇ ਉੱਠ ਕੇ ਗੱਲ ਕਰ ਰਿਹਾ ਮੈਂ ਕਿਸੇ ਪਾਰਟੀਬਾਜ਼ੀ 'ਚ ਪੈ ਕੇ ਗੱਲ ਨਹੀਂ ਕਰ ਰਿਹਾ ਮੈਂ ਇਹ ਪੁੱਛਣਾ ਚਾਹੁੰਦਾ ਕਿ ਕਾਂਗਰਸੀ ਵੀਰਾਂ ਨੂੰ ਵੀ ਸਰਕਾਰ ਨੂੰ ਵੀ ਅਤੇ ਆ ਜਿਹੜੇ ਨਗਰ ਨਿਗਮ ਦੇ ਅਧਿਕਾਰੀ ਆ ਇਹਨਾਂ ਨੂੰ ਕਿ ਕਮਿਸ਼ਨਰ ਸਾਹਿਬ ਨੇ ਇੱਕ ਮੀਟਿੰਗ ਬੁਲਾਈ ਸੀ ਸਪੈਸ਼ਲ ਕਿ ਪਾਣੀ ਨਹੀਂ ਐਤਕੀ ਖੜੂਗਾ ਮੈਂ ਕਮਿਸ਼ਨਰ ਸਾਹਿਬ ਨੂੰ ਕਹਿਣਾ ਚਾਹੁੰਦਾ ਵੀ ਆਓ ਅੱਜ ਪਾਣੀ ਦੇਖੋ ਕਾਂਗਰਸੀ ਵੀਰ ਆ ਜਿਹੜੇ ਵਾਰ ਵਾਰ ਇਹ ਕਹਿ ਰਹੇ ਵੀ ਪਾਣੀ ਦੇ ਲਗਾਤਾਰ ਕੋਸ਼ਿਸ਼ਾਂ ਜਾਰੀ ਹੈ ਉਹ ਕੋਸ਼ਿਸ਼ਾਂ ਜਾਰੀ ਕਾਹਦੀਆਂ ਅਤੇ ਪਾਣੀ ਤਾਂ ਉਵੇਂ ਖੜਿਆ ਅਤੇ ਹੁਣ ਇਸ ਵੇਲੇ 5:05 ਹੋ ਗਏ ਆ ਅਤੇ ਪਾਣੀ ਉਵੇਂ ਹੀ ਖੜਿਆ ਪਾਣੀ ਜਿਵੇਂ ਤੁਸੀਂ ਦੇਖ ਰਹੇ ਹੋ ਮੇਰੇ ਪਿੱਛੇ ਖੜਿਆ ਇਹ ਕਹਿੰਦੇ ਵੀ ਪਾਣੀ ਨਿਕਲ ਗਿਆ ਦੇਖੋ ਝੂਠ ਕਿੰਨਾ ਮਾਰੀ ਜਾਂਦੇ ਆ ਪਾਣੀ ਮੇਰੇ ਮਗਰ ਖੜਿਆ 5:05 ਹੋ ਗਏ 3 ਵਜੇ ਪਾ ਰਹੇ ਆ ਪੋਸਟ ਵੀ ਪਾਣੀ ਖਤਮ ਹੋ ਗਿਆ ਬਿਲਕੁਲ ਧੋਖਾ ਕੀਤਾ ਲੋਕਾਂ ਦੇ ਨਾਲ ਲੱਡੂ ਵੰਡ ਕੇ ਪਤਾ ਨਹੀਂ ਉਹਦੇ 'ਚ ਮਿੱਠਾ ਘੱਟ ਸੀਗਾ ਕੀ ਸੀਗਾ ਮੈਨੂੰ ਤਾਂ ਸਮਝ ਨਹੀਂ ਆਈ ਵੀ ਲੱਡੂ ਵੰਡੇ ਉੱਥੇ ਸਾਰਾ ਮੱਲਾ ਇਕੱਠਾ ਕੀਤਾ ਵੀ ਤੁਹਾਡੀ ਸਮੱਸਿਆ ਦਾ ਹੱਲ ਅਸੀਂ ਕਰਤਾ ਮੈਂ ਕਾਂਗਰਸੀ ਵੀਰਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਹਾਨੂੰ ਸ਼ਾਇਦ ਯਾਦ ਨਹੀਂ ਕਿ 50 ਸਾਲਾਂ ਦੇ ਅੰਦਰ 50 ਸਾਲਾਂ ਦੇ ਵਿੱਚ 30 ਸਾਲ ਰਾਜ ਤੁਹਾਡਾ ਰਿਹਾ ਦਰਬਾਰਾ ਸਿੰਘ ਤੁਹਾਡਾ ਸੀਗਾ ਬੇਅੰਤ ਸਿੰਘ ਤੁਹਾਡਾ ਸੀਗਾ ਕੈਪਟਨ ਅਮਰਿੰਦਰ ਸਿੰਘ ਪਹਿਲਾਂ ਕੱਟ ਗਿਆ 5 ਸਾਲ ਹੁਣ 4.5 ਸਾਲ ਹੁਣ ਹੋ ਗਏ ਪੱਠਲ ਤੁਹਾਡੀ ਸੀਗੀ ਹਰਚਰਨ ਬਰਾੜ ਤੁਹਾਡਾ ਸੀਗਾ ਅਤੇ ਤੁਸੀਂ ਝੂਠ ਦੇ ਝੂਠ ਮਾਰੀ ਜਾਂਦੇ ਹੋ ਸਭ ਤੋਂ ਵੱਡੀ ਘਟਨਾ ਕੀ ਹੋਈ ਹੈ ਜਿਹੜੇ ਅੱਜ ਦੁੱਖ ਹੋ ਰਿਹਾ ਅਗਰ ਇਹ ਪਾਣੀ ਟਾਈਮ ਨਾਲ ਨਿਕਲ ਗਿਆ ਹੁੰਦਾ ਤਾਂ ਅੱਜ ਇੱਕ ਘਰ ਦਾ ਚਿਰਾਗ ਨਹੀਂ ਸੀ ਬੁੱਝਦਾ ਬਠਿੰਡਾ ਤੋਂ ਅਵਿਨਾਸ਼ ਮੋੜ ਦੀ ਰਿਪੋਰਟ ਤੰਤਰ ਮੰਤਰ ਸ਼ਕਤੀਆਂ ਦੇ ਬੇਤਾਜ ਬਾਦਸ਼ਾਹ ਮੂਸਾ ਖਾਨ ਕਾਲੇ ਇਲਮ ਦਾ ਚਮਤਕਾਰ ਸਿਰਫ 11 ਮਿੰਟਾਂ ਵਿੱਚ ਵੇਖੋ ਸਮੱਸਿਆ ਭਾਵੇਂ ਕਿੱਡੀ ਵੀ ਹੋਵੇ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ ਜਿਵੇਂ ਕਾਰੋਬਾਰ ਵਿੱਚ ਘਾਟਾ ਪਤੀ ਪਤਨੀ ਵਿੱਚ ਅਣਬਣ ਸੌਂਤਣ ਦੁਸ਼ਮਣ ਤੋਂ ਛੁਟਕਾਰਾ ਨਸ਼ਾ ਛੁਡਾਉਣਾ ਬੱਚਿਆਂ ਦਾ ਕਹਿਣੇ ਤੋਂ ਪਾਰ ਹੋਣਾ ਕੋਰਟ ਕਚਹਿਰੀ ਵਿੱਚ ਜਿੱਤ ਪਾਉਣਾ ਘਰ ਜਾਂ ਵਪਾਰ ਵਿੱਚ ਬਰਕਤ ਨਾ ਹੋਣਾ ਨੌਕਰੀ ਜਾਂ ਤਰੱਕੀ ਵਿੱਚ ਰੁਕਾਵਟ ਵਿਦੇਸ਼ ਯਾਤਰਾ ਸ਼ਾਦੀ ਵਿਆਹ ਵਿੱਚ ਰੁਕਾਵਟ ਜਾਦੂ ਟੂਣਾ ਕੀਤਾ ਕਰਾਇਆ ਖੂਨ ਦੇ ਛਿੱਟੇ ਆਉਣਾ ਘਰ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਆਵਾਜ਼ਾਂ ਆਉਣਾ ਆਦਿ A to Z ਸਮੱਸਿਆ ਦਾ ਸਮਾਧਾਨ ਸਿਰਫ ਕੁਝ ਮਿੰਟਾਂ ਵਿੱਚ ਕੀਤਾ ਜਾਂਦਾ ਹੈ ਆਪਣੇ ਆਪ ਨੂੰ ਪੜ੍ਹੇ ਲਿਖੇ ਦੱਸਣ ਵਾਲੇ ਢੋਂਗੀ ਬਾਬਿਆਂ ਤੋਂ ਬਚੋ ਕਾਲੇ ਰੂਹਾਨੀ ਇਲਮ ਦਾ ਤੋੜ ਸਿਰਫ ਸਾਡੇ ਕੋਲ ਹੁਣੇ ਕਾਲ ਕਰੋ 98 155 44 144